Hello everyone, welcome to Victor's Knowledge. This is Chinu Sharma and today we are going to take up a very important topic for all the upcoming exam. Chahe ho Punjab state level exam ne, koi central level exam ne, jehda a topic hai, ede cho 100% question dekhan nu milde ne. Te je apa specially Punjab sub inspector exam di gal kariye, ta thonu pata hai utthe ik question di weightage kinni zyada hai. सो तुसी ए मान के चलो तुसी 12 तो 16 नंबर दी तैयारी कर रहे हो इस टॉपिक चो. सो एदे विच अज आपां एनवायरमेंट दे अंदर गल करांगे जिन्ने भी इंपॉर्टेंट नैशनल पार्क्स हैं, बायोस्फीयर रिजर्व है, बर्ड सेंचुरीज हैं ते वाइल्ड लाइफ सेंचुरीज हैं. मैं बर्ड सेंचुरीज इसलिए दित्तियां ने क्योंकि आपां इस चीज़ नू मिस कर दिंदे आ. आपां नू पता है नैशनल पार्क, वाइल्ड लाइफ सेंचुरीज ये तो सारे स्टूडेंट तैयार कर जाते हैं, बट बहुत सारे बच्चे बर्ड सेंचुरीज नू इग्नोर करते हैं, जबकि ये भी इक्वली इंपॉर्टेंट है. सो हुण आप अपना टॉपिक स्टार्ट कर दें. इफ यू आर न्यू टू माई चैनल विजिटिंग इट फॉर द फर्स्ट टाइम प्लीज डू प्रेस द सब्सक्राइब बटन एंड टर्न ऑन द बेल आइकन. ऑल्सो आई वॉन्ट टू शेयर समथिंग विद यू गाइज, सिंस एग्जाम्स आर कमिंग अप वेरी सून, सो आई नो कि हिस्ट्री का जो सब्जेक्ट है ये बहुत ही ज़्यादा अपने लिए टफ हो जाता है, कंपलैक्स हो जाता है तैयार करना. सो आई हैव लॉन्च माई ओन हैंड रिटन हिस्ट्री नोट्स जिदे विच कंप्लीट हिस्ट्री थोनू एक जगह पर मिल रही है एंड बहुत ही ज़्यादा रीजनेबल रेट उत्ते थोनू नोट्स मिल रहे हैं. सो दीज आर फॉर 200 rupees ओनली एंड इफ यू वॉन्ट टू बाय दीज नोट्स यू कैन ईदर सेंड एन ईमेल ऑन लीगल विक्टर 02896@gmail.com और यू कैन ऑल्सो सेंड मी अ डायरेक्ट मैसेज ऑन इंस्टाग्राम पेज बाय फॉलोइंग इट विक्टर्स नॉलेज. So this is a small glimpse of my notes and also one more thing that I want to add on here is ki mere whole subjects te bhi handwritten notes ne jime geography of India, Punjab, economics te main apne proper alag to lecture forms PDF notes bhi taiyar kite ne, handwritten notes bhi ne, computer basic awareness te notes ne te naal main thonu kuch complimentary free reliable sources diya PDFs bhi provide kar diya. सो जे तुसी इन्ना सारे नोट्स नू बाय करना है इनकलूडिंग हिस्ट्री तो तुसी इन्ना दा जिहड़ा रेट है मेरे नाल नैगोशिएट कर सकते हो. सो तुसी मैनू या ईमेल भेजो या फिर डीएम करो. सो वी आर स्टार्टिंग विद नैशनल पार्क्स. सो जिन्ने भी यह नैशनल पार्क्स ने एक केड़ी केड़ी स्टेट विच ने, केड़ी यूटी विच ने, ये अपने लिए बहुत ही ज़्यादा इंपॉर्टेंट है ते मैं थोड़े लिए चीज़ां नू आसान करन दे लिए लाइन वाइज अल्फाबैटिकली ऑर्डर थोनू मैं स्टेट्स के नाम लैके आई हाँ जिदे नाल थोनू जो तुसी पीडीएफ विचो भी इस टॉपिक नू पढ़ो याद करन दी कोशिश करो तो थोड़े लिए थोड़ा जा आसान हो जाए, थोनू एक सिंक्रोनसली सारा का सारा डेटा मिल जाए. सो सब तो अपना पहला नैशनल पार्क आंदा कैंपबेल बे नैशनल पार्क, ये है अंडेमान एंड निकोबर आइलैंड. दैन है ग्लेथिया, महात्मा गांधी मरीन नैशनल पार्क, मिडल बटन आइलैंड. तो मैं थोनों नाल नाल उरे हाईलाइट करती रहूँगी जेड़े जेड़े एग्जाम दे लई ज़्यादा इंपॉर्टेंट है क्योंकि मैनू भी पता है कि इट इज़ इम्पॉसिबल कि तुसी ये सारे दे सारे इस टाइम याद करन बैठो. सो मैं जो इन्हां विचों तुसी रीड सारे करने ने क्योंकि एग्जाम दे विच थोनों कोई भी आ सकता है, पर जे तुसी थोड़ा जिहा अपना टाइम कंज्यूम करना चाहते हो तो मैं थोनों सुजैसट करूँगी कि जो मैं थोनों मोस्ट इंपॉर्टेंट कह रही हाँ वह तो तुसी बिल्कुल भी मिस नहीं करनी. सो हुण आपां अंडेमान निकोबर आइलैंड्स दे नैशनल पार्क देख रहे हैं. सो इहदे च आउंदा माउंट हैरियट, नॉर्थ बटन आइलैंड, रानी झांसी मरीन, सैडल पीक, साउथ बटन आइलैंड. तो हुण इन्हां विचों जो सब तो ज़्यादा इंपॉर्टेंट है एक तो है सैडल पीक, दैन वी हैव माउंट हैरियट, महात्मा गांधी मरीन नैशनल पार्क, कैंपबेल बे, ये जिहड़े नैशनल पार्क ने बार बार एग्जाम विच पुछे जाते हैं. फिर है आंध्र प्रदेश, पापीकोंडा, श्री वेंकटेश्वर. पापीकोंडा इज द मोस्ट इंपॉर्टेंट नैशनल पार्क वैन वी आर टॉकिंग अबाउट द स्टेट ऑफ आंध्र प्रदेश. दैन है अरुणाचल दे मोलिंग एंड नामडफा, नामडफा बहुत इंपॉर्टेंट है. फिर असम दे ने अपने कोल पंच नैशनल पार्क, डिब्रू साइखोवा, काजीरंगा, मानस, नमेरी और ए तुसी पंज दे पंज याद करके जाने ने क्योंकि यह 100% एग्जाम च आने के चांस ने बहुत ज़्यादा इंपॉर्टेंट है. फिर आता वाल्मीकि, ये इस टाइम करंट अफेयर के चल रहा है वाल्मीकि नैशनल पार्क,
ਇਸੇ ਜੂਨ ਮੰਥ ਦੇ ਵਿੱਚ ਸੋ ਇਸ ਲਈ ਤੁਸੀਂ ਇਹਨੂੰ ਬਿਲਕੁਲ ਯਾਦ ਕਰਕੇ ਜਾਣਾ ਉਸ ਤੋਂ ਬਾਅਦ ਆਉਂਦੇ ਨੇ ਛੱਤੀਸਗੜ੍ਹ ਦੀ ਗੁਰੂ ਘਸੀਟਾ ਦਾਸ ਸੰਜੇ ਇੰਦਰਾਵਤੀ ਕੰਗਰ ਘਾਟੀ ਫਿਰ ਆਉਂਦਾ ਗੋਆ ਦਾ ਮੋਲਮ ਨੈਸ਼ਨਲ ਪਾਰਕ ਨੈਕਸਟ ਹੈ ਗੁਜਰਾਤ ਦੀ ਬਲੈਕਬਕ ਗਿਰ ਫੋਰੈਸਟ ਮਰੀਨ ਨੈਸ਼ਨਲ ਪਾਰਕ ਵੰਸਦਾ ਸੋ ਇਹਦੇ ਵਿੱਚੋਂ ਗਿਰ ਫੋਰੈਸਟ ਪਾਰਕ ਬਾਰ ਬਾਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਣ ਵਾਲਾ ਨੈਸ਼ਨਲ ਪਾਰਕ ਹੈ ਤੁਹਾਨੂੰ ਇਹ 100% ਯਾਦ ਹੋਣਾ ਚਾਹੀਦਾ ਹੈ ਫਿਰ ਆਉਂਦੇ ਨੇ ਹਰਿਆਣੇ ਦੇ ਕਾਲੀਸਰ ਸੁਲਤਾਨਪੁਰ ਦੈਨ ਹਿਮਾਚਲ ਪ੍ਰਦੇਸ਼ ਗ੍ਰੇਟ ਹਿਮਾਲੀਅਨ ਨੈਸ਼ਨਲ ਪਾਰਕ ਇੰਦਰ ਕਿਲਾ ਖੀਰ ਗੰਗਾ ਪਿੰਨ ਵੈਲੀ ਸਿੰਬਲ ਬਾੜਾ ਇਹ ਤੁਸੀਂ 5 ਤੇ 5 ਯਾਦ ਕਰਨੇ ਨੇ ਪੰਜੋ ਹੀ ਇੰਪੋਰਟੈਂਟ ਹੈ ਤੇ ਜੇ ਇਹਨਾਂ ਵਿੱਚੋਂ ਸਭ ਤੋਂ ਇੰਪੋਰਟੈਂਟ ਗੱਲ ਕਰੀਏ ਤਾਂ ਗ੍ਰੇਟ ਹਿਮਾਲੀਅਨ ਨੈਸ਼ਨਲ ਪਾਰਕ ਤੇ ਪਿੰਨ ਵੈਲੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਨੈਕਸਟ ਹੈ ਜੰਮੂ ਐਂਡ ਕਸ਼ਮੀਰ ਡਾਚੀਗਾਮ ਹੈਮਿਸ ਕਿਸ਼ਤਵਾਰ ਹੈਮਿਸ ਲਦਾਖ ਦਾ ਹੈ ਸਲੀਮ ਅਲੀ ਬਹੁਤ ਵਾਰੀ ਐਗਜ਼ਾਮ ਵਿੱਚ ਦੇਖਿਆ ਹੈ ਮੈਂ ਆਪ ਇਹਨੂੰ ਆਲਰੇਡੀ 3-4 ਐਗਜ਼ਾਮ ਵਿੱਚ ਦੇਖ ਚੁੱਕੀ ਹਾਂ ਸਲੀਮ ਅਲੀ ਨੈਸ਼ਨਲ ਪਾਰਕ ਜੰਮੂ ਐਂਡ ਕਸ਼ਮੀਰ ਦੈਨ ਝਾਰਖੰਡ ਹਜ਼ਾਰੀਬਾਗ ਕਰਨਾਟਕਾ ਦੇ ਨੇ ਕਾਫੀ ਸਾਰੇ ਕਰਨਾਟਕਾ ਦੇ ਨੇ ਅੰਸ਼ੀ ਬਾਂਦੀਪੁਰ ਬਾਂਦੀਪੁਰ ਬਹੁਤ ਇੰਪੋਰਟੈਂਟ ਹੈ ਇਹ ਕਾਫੀ ਸਟੂਡੈਂਟਸ ਨੇ ਸੁਣਿਆ ਵੀ ਹੋਊਗਾ ਦੈਨ ਬਨੇਰ ਘਾਟ ਇਹਨੂੰ ਬਾਇਓਲੋਜੀਕਲ ਪਾਰਕ ਵੀ ਹੈ ਉਰੇ ਦੈਨ ਕੁਦਰੇਮੁਖ ਨਾਗਰਹੋਲ ਰਾਜੀਵ ਗਾਂਧੀ ਰਾਮੇਸ਼ਵਰਮ ਨੈਸ਼ਨਲ ਪਾਰਕ ਨਾਗਰਹੋਲ ਨੈਸ਼ਨਲ ਪਾਰਕ ਇਜ਼ ਆਲਸੋ ਵੈਰੀ ਇੰਪੋਰਟੈਂਟ ਸੋ ਉਸ ਤੋਂ ਬਾਅਦ ਨੇ ਕੇਰਲਾ ਦੇ ਅਨਾਮੁਡੀ ਸ਼ੋਲਾ ਇਰਾਬਿਕੁਲਮ ਮਾਥੀਕੇਟਨ ਪਾਂਬਾਦੁਮ ਸ਼ੋਲਾ ਪੇਰੀਅਰ ਪੇਰੀਅਰ ਨੈਸ਼ਨਲ ਪਾਰਕ ਬਹੁਤ ਇੰਪੋਰਟੈਂਟ ਕੇਰਲਾ 'ਚ ਪੇਰੀਅਰ ਰਿਵਰ ਵੀ ਹੈ ਇਸੇ ਲਈ ਇਹਦੀ ਜ਼ਿਆਦਾ ਇੰਪੋਰਟੈਂਸ ਹੈ ਫਿਰ ਹੈ ਸਾਇਲੈਂਟ ਵੈਲੀ ਨੈਸ਼ਨਲ ਪਾਰਕ ਇਹ ਐਗਜ਼ਾਮ ਦੇ ਵਿੱਚ ਬਹੁਤ ਵਾਰੀ ਪੁੱਛਿਆ ਜਾਂਦਾ ਇਹਨੂੰ ਤੁਸੀਂ 100% ਯਾਦ ਕਰਕੇ ਜਾਣਾ ਫਿਰ ਹੈ ਬਾਂਧਵਗੜ੍ਹ ਐਮ ਪੀ ਕਾਨ੍ਹਾ ਨੈਸ਼ਨਲ ਪਾਰਕ ਮਾਧਵ ਮਾਂਡਲਾ ਪਲਾਂਟ ਫੋਸਿਲ ਦੈਨ ਕੂਨੋ ਪੰਨਾ ਪੰਨਾ ਬਹੁਤ ਇੰਪੋਰਟੈਂਟ ਹੈ ਪੇਂਚ ਨੈਸ਼ਨਲ ਪਾਰਕ ਕਾਫੀ ਇੰਪੋਰਟੈਂਟ ਹੈ ਸੰਜੇ ਸਤਪੁਰਾ ਵਨ ਵਿਹਾਰ ਫਿਰ ਮਹਾਰਾਸ਼ਟਰਾ ਦੇ ਗੁੱਗਾਮਲ ਚੰਦੋਲੀ ਨਾਵੇਗਾਓ ਗੁੱਗਾਮਲ ਨੈਸ਼ਨਲ ਪਾਰਕ ਇੱਕ ਰੀਸੈਂਟ ਐਗਜ਼ਾਮ ਵਿੱਚ ਆਇਆ ਹੈ ਸੋ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅਤੇ ਇਹ ਕਰੰਟ ਅਫੇਅਰ ਵਿੱਚ ਵੀ ਰਹਿ ਚੁੱਕਿਆ ਸੋ ਕਰੰਟ ਅਫੇਅਰ ਦੇ ਵਿੱਚ ਇੱਕ ਮੈਂ ਤੁਹਾਨੂੰ ਦੱਸਿਆ ਵਾਲਮੀਕਿ ਬਿਹਾਰ ਵਾਲਾ ਇੱਕ ਹੈ ਇਹ ਗੁੱਗਾਮਲ ਨੈਸ਼ਨਲ ਪਾਰਕ ਨੈਕਸਟ ਹੈ ਸੰਜੇ ਗਾਂਧੀ ਨੈਸ਼ਨਲ ਪਾਰਕ ਮਹਾਰਾਸ਼ਟਰਾ ਤਦੋਬਾ ਨੈਸ਼ਨਲ ਪਾਰਕ ਮਹਾਰਾਸ਼ਟਰਾ ਸੰਜੇ ਗਾਂਧੀ ਨੈਸ਼ਨਲ ਪਾਰਕ ਹੁਣੀ ਹੁਣੀ ਜੁਲਾਈ ਦੇ ਜਿਹੜਾ ਮਹੀਨਾ ਨਿਕਲਿਆ ਉਹਦੇ ਵਿੱਚ ਕਰੰਟ ਅਫੇਅਰ ਚੱਲ ਰਿਹਾ ਸੀ ਕਿਉਂਕਿ ਉਰੇ ਕੀ ਹੋਇਆ ਜਿਹੜੀ ਬਾੜ ਵਗੈਰਾ ਆਈ ਸੀ ਮੁੰਬਈ ਮਹਾਰਾਸ਼ਟਰਾ ਦੇ ਵਿੱਚ ਉਹਦੇ ਨਾਲ ਸੰਜੇ ਗਾਂਧੀ ਨੈਸ਼ਨਲ ਪਾਰਕ ਜਿੰਨੇ ਵੀ ਸਟਾਫ ਕੁਆਟਰ ਸੀ ਜੋ ਵੀ ਅੰਦਰਲਾ ਸਾਰਾ ਇਨਫਰਾਸਟ੍ਰਕਚਰ ਸੀ ਉਹ ਪਾਣੀ ਨੇ ਬੁਰੀ ਤਰ੍ਹਾਂ ਨਸ਼ਟ ਕਰਤਾ ਸੋ ਫਿਰ ਨੇ ਮਨੀਪੁਰ ਦੇ ਕੇਬੂ ਲਾਮਜਾਓ ਸਿਰੋਹੀ ਫਿਰ ਮੇਘਾਲਿਆ ਬਾਲ ਫਕਰਮ ਨੌਕਰੇਕ ਨੌਕਰੇਕ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੈਨ ਮੁਰਲੇਨ ਮਿਜ਼ੋਰਮ ਫੋਗਪੁਈ ਮਿਜ਼ੋਰਮ ਨਟੰਗੀ ਨਾਗਾਲੈਂਡ ਬੀਤਰ ਕਨਿਕਾ ਤੇ ਸਿਮਲੀ ਪਾਲ ਦੀ ਮੋਸਟ ਇੰਪੋਰਟੈਂਟ ਇੱਕ ਮੈਂ ਤੁਹਾਨੂੰ ਦੱਸੇ ਨੇ ਆਸਾਮ ਵਾਲੇ ਸਾਰੇ ਕਰਨੇ ਨੇ ਹਿਮਾਚਲ ਵਾਲੇ ਸਾਰੇ ਕਰਨੇ ਨੇ ਉੜੀਸਾ ਵਾਲੇ ਸਾਰੇ ਕਰਨੇ ਨੇ ਇਹ ਤੁਸੀਂ ਟਿਪਸ ਤੇ ਰੱਖ ਕੇ ਜਾਣੇ ਨੇ ਇਹ ਵਾਲੇ ਸਾਰੇ ਨੈਸ਼ਨਲ ਪਾਰਕ ਫਿਰ ਹੈ ਰਾਜਸਥਾਨ ਰਾਜਸਥਾਨ ਦੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸਾਰੇ ਦੇ ਸਾਰੇ ਹੀ ਇੰਪੋਰਟੈਂਟ ਹੈ ਡੈਜ਼ਰਟ ਕਿਉਲਾ ਦਿਓ ਮੁਕੁੰਦਰਾ ਰਣਥੰਬੋਰ ਸਰਿਸਕਾ ਨੈਸ਼ਨਲ ਪਾਰਕ ਫਿਰ ਹੈ ਸਿੱਕਿਮ ਕੰਚਨਜੰਗਾ ਬਹੁਤ ਜ਼ਿਆਦਾ ਇੰਪੋਰਟੈਂਟ ਦੈਨ ਗੁੰਡੀ ਨੈਸ਼ਨਲ ਪਾਰਕ ਤਮਿਲਨਾਡੂ ਗੁੰਡੀ ਨੈਸ਼ਨਲ ਪਾਰਕ ਵੀ ਰੀਸੈਂਟਲੀ ਨਿਊਜ਼ ਦੇ ਵਿੱਚ ਰਿਹਾ ਹੈ ਸੋ ਇਹ ਵੀ ਇੱਕ ਕਰੰਟ ਅਫੇਅਰ ਦਾ ਵੀ ਟੌਪਿਕ ਹੈ ਕਾਫੀ ਇੰਪੋਰਟੈਂਟ ਹੈ ਦੈਨ ਗਲਫ ਆਫ ਮਨਾਰ ਇੰਦਰਾ ਗਾਂਧੀ ਮੁੱਦੂ ਮਲਾਈ ਮੁਕੂਰਥੀ ਕਾਸੂ ਬ੍ਰਹਮਾਨੰਦ ਰੈਡੀ ਮਹਾਵੀਰ ਹਰੀਨਾ ਵੰਸਥਲੀ ਮੁਰਗਵਨੀ ਨੈਸ਼ਨਲ ਪਾਰਕ ਇਹ ਤੇਲੰਗਾਨਾ ਦੇ ਨੇ ਦੈਨ ਤ੍ਰਿਪੁਰਾ ਦੇ ਬਿਸਨ ਕਲਾਊਡਡ ਲੈਪਰਡ ਯੂਪੀ ਯੂਪੀ ਵਾਲੇ ਵੀ ਬਹੁਤ ਵਾਰੀ ਐਗਜ਼ਾਮ 'ਚ ਆਉਂਦੇ ਨੇ ਯੂਪੀ ਅਤੇ ਉੱਤਰਾਖੰਡ ਵਾਲੇ ਸੋ ਇਹ ਵੀ ਤੁਸੀਂ ਜਿਹੜੇ 4-5 ਨੇ ਯਾਦ ਕਰਕੇ ਜਾਣੇ ਨੇ ਦੁਧਵਾ ਨੈਸ਼ਨਲ ਪਾਰਕ ਗੰਗੋਤਰੀ ਗੋਬਿੰਦ ਪਾਸ਼ੂ ਯੂਪੀ 'ਚੋਂ ਦੁਧਵਾ ਬਹੁਤ ਇੰਪੋਰਟੈਂਟ ਹੈ ਉੱਤਰਾਖੰਡ ਦੇ ਇਹ ਦੋਨੋਂ ਬਹੁਤ ਇੰਪੋਰਟੈਂਟ ਹੈ ਜਿਮ ਕਾਰਬੇਟ ਨੈਸ਼ਨਲ ਪਾਰਕ 100% ਆਉਣ ਦੇ ਚਾਂਸ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਦੈਨ ਹੈ ਨੰਦਾ ਦੇਵੀ ਨੈਸ਼ਨਲ ਪਾਰਕ ਫਿਰ ਰਾਜਾ ਜੀ ਨੈਸ਼ਨਲ ਪਾਰਕ ਵੈਲੀ ਆਫ ਫਲਾਰ ਇਹ ਅੱਜ ਕੱਲ੍ਹ ਕਾਫੀ ਐਗਜ਼ਾਮ ਦੇ ਵਿੱਚ ਪੁੱਛਿਆ ਜਾ ਰਿਹਾ ਇੱਕ ਤਾਂ ਸਾਇਲੈਂਟ ਵੈਲੀ ਇੱਕ ਵੈਲੀ ਆਫ ਫਲਾਰ ਫਿਰ ਹੈ ਬਕਸਾ ਗੋਰੂਮਾਰਾ ਇਹ ਸਾਰੇ ਵੈਸਟ ਬੰਗਾਲ ਦੇ ਨੇ ਜਲਦਾ ਪਾਰਾ ਨਿਊਰਾ ਵੈਲੀ ਨੈਸ਼ਨਲ ਪਾਰਕ ਨਿਊਰਾ ਵੈਲੀ ਨੈਸ਼ਨਲ ਪਾਰਕ ਵੀ ਬਹੁਤ ਇੰਪੋਰਟੈਂਟ ਹੈ
ਤੇ ਜਿਹੜਾ ਇੱਕ ਹੋਰ ਆਪਾਂ ਬਾਰ-ਬਾਰ ਸੁਣਦੇ ਆ ਕਰੰਟ ਅਫੇਅਰ ਨਿਊਜ਼ ਦੇ ਵਿੱਚ, ਛੋਟੇ ਹੁੰਦੇ ਤੋਂ ਜਿਹੜਾ ਆਪਾਂ ਨੂੰ ਪਤਾ ਹੈ ਕਿ ਇੱਕ ਨੈਸ਼ਨਲ ਪਾਰਕ ਹੈਗਾ, ਉਹ ਹੈ ਸੁੰਦਰਬਨ ਨੈਸ਼ਨਲ ਪਾਰਕ। ਸੋ ਇਹ ਹੈ ਵੈਸਟ ਬੰਗਾਲ ਦੇ ਵਿੱਚ, ਬਹੁਤ ਜ਼ਿਆਦਾ ਇੰਪੋਰਟੈਂਟ। ਸੋ ਇਹ ਸੀ ਆਪਣੀ ਸਾਰੀ ਇੰਪੋਰਟੈਂਟ ਲਿਸਟ ਨੈਸ਼ਨਲ ਪਾਰਕਸ ਦੀ, ਤੇ ਜਿਹੜੇ ਮੈਂ ਤੁਹਾਨੂੰ ਵਿੱਚ ਅਲੱਗ ਤੋਂ ਹਾਈਲਾਈਟ ਕਰਵਾਏ ਨੇ ਕਰੰਟ ਅਫੇਅਰਸ ਨੂੰ ਲੈ ਕੇ, ਜਾਂ ਵੈਸੇ ਜਿਹੜੇ ਇੰਪੋਰਟੈਂਟ ਨੇ ਕੁਝ ਸਟੇਟਸ ਨਾਲ ਰਿਲੇਟਡ, ਉਹ ਤੁਸੀਂ ਬਿਲਕੁਲ ਵੀ ਮਿਸ ਨਹੀਂ ਕਰਨੇ। ਸੋ ਹੁਣ ਆਪਾਂ ਗੱਲ ਕਰਾਂਗੇ 18 ਬਾਇਓਸਫੀਅਰ ਰਿਜ਼ਰਵਸ ਦੀਆਂ। ਇਹ 18 ਦੇ 18 ਨਾਮ ਤੁਹਾਨੂੰ ਯਾਦ ਕਰਨੇ ਹੀ ਪੈਣੇ ਨੇ, ਇਹਨਾਂ ਦੇ ਵਿੱਚੋਂ ਕੋਈ ਇੰਪੋਰਟੈਂਟ ਅਨਇੰਪੋਰਟੈਂਟ ਨਹੀਂ ਹੈ। ਤੁਸੀਂ ਸਾਰਿਆਂ ਨੂੰ ਚਾਹੇ ਲਿਖ ਕੇ ਦੇਖੋ ਚਾਹੇ ਕਿਸੇ ਨੂੰ ਸੁਣਾਓ, ਤੁਹਾਨੂੰ ਇਹ ਯਾਦ ਹੋਣੇ ਚਾਹੀਦੇ ਨੇ। ਨੰਬਰ 1 ਹੈ ਕੋਲਡ ਡੈਜ਼ਰਟ ਹਿਮਾਚਲ ਪ੍ਰਦੇਸ਼, ਨੰਦਾ ਦੇਵੀ ਉੱਤਰਾਖੰਡ, ਕੰਚਨਜੰਗਾ ਸਿੱਕਿਮ, ਦਿਹਾਂਗ ਦਿਬਾਂਗ ਅਰੁਣਾਚਲ, ਮਾਨਸ ਅਸਮ, ਦਿਬਰੂ ਸਾਇਖੋਵਾ ਅਸਮ, ਨੌਕਰੇਕ ਮੇਘਾਲਿਆ, ਪੰਨਾ ਐਮਪੀ, ਪਚਮੜੀ ਐਮਪੀ, ਬਹੁਤ ਜ਼ਿਆਦਾ ਇੰਪੋਰਟੈਂਟ, ਅਚਨਕਮਰ ਅਮਰਕੰਟਕ ਐਮਪੀ ਛੱਤੀਸਗੜ੍ਹ, ਕੱਛ ਗੁਜਰਾਤ। ਸਭ ਤੋਂ ਵੱਡਾ ਏਰੀਆ ਬਾਇਸ ਰਿਜ਼ਰਵ ਦਾ ਕੱਛ ਗੁਜਰਾਤ। ਸਿਮਲੀਪਾਲ ਓਡੀਸਾ, ਸੁੰਦਰਬਨ ਵੈਸਟ ਬੰਗਾਲ, ਸੇਸ਼ਲਮ ਆਂਧਰਾ ਪ੍ਰਦੇਸ਼, ਅਗਸਤਮਲ ਕਰਨਾਟਕਾ, ਤਮਿਲਨਾਡੂ ਕੇਰਲਾ। ਜਿਹੜੇ ਇਹ ਤਿੰਨ ਤਿੰਨ ਜਾਂ ਦੋ ਦੋ ਸਟੇਟਸ ਨੇ, ਇਹਨਾਂ ਨੂੰ ਤੁਸੀਂ ਐਜ਼ ਇਟ ਇਜ਼ ਯਾਦ ਕਰਨਾ ਹੈ, ਕਿਉਂਕਿ ਇਹਨਾਂ ਦਾ ਜਿਹੜਾ ਏਰੀਆ ਹੈ, ਇਹ ਬਾਇਓਸਫੀਅਰ ਰਿਜ਼ਰਵ ਇਹਨਾਂ ਤਿੰਨਾਂ ਸਟੇਟਸ ਨੂੰ ਟੱਚ ਕਰਦੇ ਆ। ਸੋ ਜਿਹੜਾ ਸਭ ਤੋਂ ਪਹਿਲਾਂ ਨੰਬਰ 1 ਬਾਇਓਸਫੀਅਰ ਰਿਜ਼ਰਵ ਬਣਿਆ ਸੀ, ਉਹ ਸੀ ਨੀਲਗਿਰੀ। ਬਹੁਤ ਜ਼ਿਆਦਾ ਇੰਪੋਰਟੈਂਟ, ਅਤੇ ਤੁਸੀਂ ਦੋਨੋਂ ਸਟੇਟਸ ਦਾ ਨਾਮ ਯਾਦ ਰੱਖਣਾ ਹੈ, ਕਿਉਂਕਿ ਐਗਜ਼ਾਮ ਦੇ ਵਿੱਚ ਤੁਹਾਨੂੰ ਮੈਚ ਦੀ ਫੋਲੋਇੰਗ 'ਚ ਆ ਸਕਦਾ ਹੈ, ਜਾਂ ਵੈਸੇ ਤੁਹਾਨੂੰ ਆ ਸਕਦਾ ਹੈ, ਕੋਈ ਤੁਹਾਨੂੰ ਆ ਸਕਦਾ ਵੀ ਕਰੈਕਟ ਦੱਸੋ ਤੁਸੀਂ ਜੇ ਮੈਚ ਕਰਨਾ ਹੈ। ਸੋ ਤਮਿਲਨਾਡੂ ਕੇਰਲਾ, ਇਹ ਦੋਨੋਂ ਨਾਮ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਫਿਰ ਹੈ ਗਲਫ ਆਫ ਮਨਾਲ, ਤਮਿਲਨਾਡੂ, ਗ੍ਰੇਟ ਨਿਕੋਬਾਰ, ਅੰਡੇਮਾਨ ਐਂਡ ਨਿਕੋਬਾਰ ਆਈਲੈਂਡ। ਸੋ ਇਹ ਤੁਸੀਂ 18 ਦੇ 18 ਬਾਇਓਸਫੀਅਰ ਰਿਜ਼ਰਵਸ ਨੂੰ ਐਜ਼ ਇਟ ਇਜ਼ ਲਰਨ ਕਰਨਾ ਹੈ। ਇਹਦੇ ਵਿੱਚੋਂ ਫਸਟ ਟੂ ਬੀ ਇਨਕਲੂਡਿਡ, ਲਾਰਜੈਸਟ ਏਰੀਆ, ਇਹ ਦੋਨੋਂ ਚੀਜ਼ਾਂ ਤੁਹਾਨੂੰ ਅਲੱਗ ਤੋਂ ਫੈਕਚੁਅਲ ਨੌਲੇਜ ਯਾਦ ਹੋਣੀ ਚਾਹੀਦੀ ਹੈ। ਹੁਣ ਆ ਗਿਆ ਬਰਡ ਸੈਂਚੁਰੀਜ਼। ਸੋ ਆਂਧਰਾ ਪ੍ਰਦੇਸ਼ ਦੇ ਵਿੱਚ ਨੇ ਕਲੇਰੂ, ਮੰਜੀਰਾ, ਨੇਲਾਪੱਟੂ, ਰੋਲਾਪਾਡੂ, ਸ਼੍ਰੀ ਲੰਕਾ ਮਲੇਸ਼ਵਰ। ਇਹਦੇ ਵਿੱਚੋਂ ਜੋ ਸਭ ਤੋਂ ਇੰਪੋਰਟੈਂਟ ਹੈ, ਉਹ ਨੇ ਦੋ, ਕਲੇਰੂ ਤੇ ਇੰਡੀਅਨ ਬਸਟਰਡ ਸੈਂਚੁਰੀ। ਫਿਰ ਦਿੱਲੀ, ਦਿੱਲੀ ਵਿੱਚ ਇੱਕ ਹੀ ਹੈ, ਇਹ ਤਾਂ ਹੈ ਹੀ ਬਹੁਤ ਜ਼ਿਆਦਾ ਇੰਪੋਰਟੈਂਟ, ਓਖਲਾ ਬਰਡ ਸੈਂਚੁਰੀ, ਕਾਫੀ ਵਾਰੀ ਨਿਊਜ਼ ਵਿੱਚ ਵੀ ਰਹਿੰਦੀ ਹੈ। ਦੈਨ ਗੋਆ, ਸਲੀਮ ਅਲੀ ਬਰਡ ਸੈਂਚੁਰੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਬਰਡ ਸੈਂਚੁਰੀ ਸਲੀਮ ਅਲੀ ਨਾਮ ਦੀ ਗੋਆ ਵਿੱਚ ਆ, ਪਰ ਜਿਹੜੇ ਸਲੀਮ ਅਲੀ ਨੈਸ਼ਨਲ ਪਾਰਕ ਪੜ੍ਹਿਆ, ਉਹ ਆਪਾਂ ਨੇ ਪੜ੍ਹਿਆ ਜੰਮੂ ਕਸ਼ਮੀਰ। ਸੋ ਇਹੀ ਛੋਟੀਆਂ ਛੋਟੀਆਂ ਚੀਜ਼ਾਂ ਨੇ, ਤਾਂ ਹੀ ਮੈਂ ਤੁਹਾਨੂੰ ਅਲੱਗ ਤੋਂ, ਨਹੀਂ ਤਾਂ ਮੈਂ ਤੁਹਾਨੂੰ ਇਕੱਲੀ PDF ਵੀ ਪ੍ਰੋਵਾਈਡ ਕਰਵਾ ਦਿੰਦੀ। ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਮੈਂ ਤੁਹਾਨੂੰ ਕੁਝ ਛੋਟੀਆਂ ਛੋਟੀਆਂ ਚੀਜ਼ਾਂ, ਜੋ ਤੁਸੀਂ ਐਗਜ਼ਾਮ ਦੇ ਵਿੱਚ ਕਨਫਿਊਜ਼ ਹੋ ਕੇ ਗਲਤ ਨਾ ਕਰਕੇ ਆਓ, ਉਹ ਚੀਜ਼ਾਂ ਮੈਂ ਤੁਹਾਨੂੰ ਵੀਡੀਓ ਦੇ ਜ਼ਰੀਏ ਦੱਸਦਾ। ਸੋ ਤੁਸੀਂ ਯਾਦ ਰੱਖਣਾ ਵੀ ਜਿਹੜੀ ਸਲੀਮ ਅਲੀ ਬਰਡ ਸੈਂਚੁਰੀ ਹੈ, ਉਹ ਗੋਆ ਦੇ ਵਿੱਚ ਹੈ। ਸੋ ਤੁਸੀਂ ਉੱਥੇ ਸਿਰਫ ਸਲੀਮ ਅਲੀ ਦੇਖ ਕੇ ਫਟਾਫਟ ਜੰਮੂ ਕਸ਼ਮੀਰ ਟਿਕ ਨਹੀਂ ਕਰਨਾ, ਹਮੇਸ਼ਾ ਕੁਐਸਚਨ ਨੂੰ ਪੂਰਾ ਪੜ੍ਹੋ। ਦੈਨ ਹੈ ਗੁਜਰਾਤ, ਨਾਲੀਆ ਗ੍ਰਾਸਲੈਂਡ, ਖਿਜਾਦੀਆ, ਕੱਛ, ਨਾਲ ਸਰੋਵਰ। ਨਾਲ ਸਰੋਵਰ ਕਾਫੀ ਇੰਪੋਰਟੈਂਟ ਹੈ, ਥੋਲ ਲੇਕ, ਪੋਰਬੰਦਰ। ਹਰਿਆਣਾ ਦੇ ਵਿੱਚ ਵੀ ਦੋ ਬਰਡ ਸੈਂਚਰੀਜ਼ ਨੇ, ਭਿੰਡਵਾਸ ਤੇ ਸੁਲਤਾਨਪੁਰ। ਹਿਮਾਚਲ, ਬਾਂਦਲੀ, ਕਾਇਸ, ਪੌਂਗ ਡੈਮ। ਸੋ ਇਹਨੂੰ ਜਿਹੜੀ ਬਰਡ ਸੈਂਚਰੀ ਡਿਕਲੇਅਰ ਕੀਤਾ ਸੀ, ਉਹ ਕੀਤਾ ਸੀ 1983 ਵਿੱਚ। ਕਈ ਵਾਰੀ ਇਹਦਾ ਈਅਰ ਵੀ ਆ ਜਾਂਦਾ, ਇਸੇ ਲਈ ਉਰੇ ਮੈਂ ਅਲੱਗ ਤੋਂ ਮੈਂਸ਼ਨ ਕੀਤਾ। ਦੈਨ ਹੈ ਝਾਰਖੰਡ, ਉਦੂਵਾ ਲੇਕ ਬਰਡ ਸੈਂਚਰੀ। ਫਿਰ ਹੈ ਕਰਨਾਟਕਾ, ਗਾਤਪ੍ਰਭਾ, ਬੰਕਪੁਰ ਪੀਕੌਕ, ਗੁਦਾਵੀ, ਕੁਕਾਰੇ ਬੇਲੂਰ, ਰੰਗਨਥਿਤੂ, ਅਧੀ ਚੰਚਨਗਿਰੀ। ਸੋ ਇਹਦੇ ਵਿੱਚੋਂ ਗਾਤਪ੍ਰਭਾ ਬਹੁਤ ਇੰਪੋਰਟੈਂਟ ਹੈ। ਦੈਨ ਕੇਰਲਾ, ਕਦਾਲੁੰਦੀ, ਕੁਮਾਰਕਮ, ਮੰਗਲਾਵਨਮ, ਚੁਲਾਨੂਰ ਪੀ ਫੋਲ, ਦੈਨ ਹੈ ਥਾਥੇਕਾਡ। ਇਹਦੇ ਵਿੱਚੋਂ ਮੰਗਲਾਵਨਮ ਤੇ ਚੁਲਾਨੂਰ ਪੀ ਫੋਲ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਦੋਨੋਂ। ਫਿਰ ਹੈ ਐਮ ਪੀ, ਘਾਟੀਗਾਓਂ, ਕਰੇਰਾ, ਸਾਇਲਾਨਾ ਖਾਰਮੁਰ, ਸਦਰਪੁਰ ਖਾਰਮੁਰ। ਸੋ ਇਹ ਵੀ ਇੰਪੋਰਟੈਂਟ ਹੈ, ਪਰ ਇਹ ਜ਼ਿਆਦਾ ਤੁਸੀਂ ਇਹਦੇ 'ਤੇ ਸਿਰਫ ਘਾਟੀਗਾਓਂ ਬਸਟਰਡ ਉੱਤੇ ਫੋਕਸ ਰੱਖਣਾ। ਦੈਨ ਹੈ ਮਹਾਰਾਸ਼ਟਰਾ, ਗ੍ਰੇਟ ਇੰਡੀਅਨ ਬਸਟਰਡ ਸੈਂਚੁਰੀ, ਮੋਸਟ ਇੰਪੋਰਟੈਂਟ। ਫਿਰ ਜਵਾਹਰ ਲਾਲ ਨਹਿਰੂ, ਕਰਨਾਲਾ, ਨਾਇਗਾਓਂ, ਨੰਦੂਰ। ਦੈਨ ਨਾਗਾਲੈਂਡ ਵਿੱਚ ਵੀ ਹੈ ਖਨੋਮਾ ਐਂਡ ਤ੍ਰਾਗੋਪਨ ਸੈਂਚੁਰੀ। ਫਿਰ ਹੈ ਉੜੀਸਾ, ਨਾਲ ਬੰਨਾ ਬਰਡ ਸੈਂਚੁਰੀ। ਦੈਨ ਆਪਣੇ ਲਈ ਜੋ ਵੀ ਪੰਜਾਬ ਦੇ ਐਗਜ਼ਾਮਸ ਦੀ ਤਿਆਰੀ ਕਰ ਰਿਹਾ, ਤੁਸੀਂ ਯਾਦ ਰੱਖੋ ਹਰੀਕੇ ਲੇਕ ਬਰਡ ਸੈਂਚੁਰੀ। ਸੋ ਆਪਾਂ ਨੇ ਵੈਸੇ ਜਦੋਂ ਆਪਾਂ ਤਿਆਰੀ ਕਰਦੇ ਹਾਂ ਪੰਜਾਬ
ਨਾਰਮਲ ਜੀਕੇ ਦੀ ਤਾਂ ਕਾਫੀ ਵਾਰੀ ਆਪਾਂ ਬਰਡਸ ਐਂਟਰੀ ਮਿਸ ਕਰ ਦਿੰਦੇ ਹਾਂ, ਪੇਪਰ 'ਚ ਆਪਾਂ ਨੂੰ ਪੁੱਛ ਲੈਂਦੇ ਨੇ ਉੱਥੇ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਵੀ ਇਹ ਕਿੱਥੇ ਹੈ। ਸੋ ਹਰੀਕੇ ਲੇਕ ਬਰਡਸ ਐਂਟਰੀ ਤੁਸੀਂ ਯਾਦ ਰੱਖਣੀ ਹੈ ਪੰਜਾਬ ਨੂੰ ਲੈ ਕੇ ਸਪੈਸ਼ਲੀ। ਸੋ ਫਿਰ ਰਾਜਸਥਾਨ, ਕਾਲਾ ਦਿਓ, ਭਰਤਪੁਰ ਬਰਡ ਸੈਂਚਰੀ ਕਾਫੀ ਵਾਰੀ ਨਿਊਜ਼ 'ਚ ਰਹਿੰਦੀ ਹੈ, ਬਹੁਤ ਇੰਪੋਰਟੈਂਟ ਹੈ। ਦੈਨ ਤਮਿਲਨਾਡੂ, ਚਿਤਰਨਗੁੜੀ, ਕਾਂਜੀਕੁਲਮ, ਕੁੰਥਾਕੁਲਮ, ਪੁਆਇੰਟ ਕੈਲੀਮੇਰ। ਪੁਆਇੰਟ ਕੈਲੀਮੇਰ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤਮਿਲਨਾਡੂ ਟੌਪਿਕ 'ਚ। ਸੋ ਇਹ ਸੀਗੀਆਂ ਕੁਛ ਆਪਣੀਆਂ ਬਰਡ ਸੈਂਚਰੀਜ਼। ਨੈਕਸਟ ਨੂੰ ਆਪਾਂ ਥੋੜ੍ਹੀ ਜਿਹੀ ਤਿੰਨ ਚਾਰ ਹੋਰ ਸਟੇਟਸ ਦੀਆਂ ਰਹਿ ਗਈਆਂ, ਸਿੱਕਿਮ, ਕੀਤਮਗੜ, ਯੂਪੀ। ਯੂਪੀ ਦੇ ਵਿੱਚੋਂ ਮੇਨ ਜਿਹੜੇ ਤੁਸੀਂ ਯਾਦ ਰੱਖਣੀਆਂ ਨੇ ਉਹ ਯਾਦ ਰੱਖਣੀਆਂ ਨੇ ਨਵਾਬਗੰਜ, ਸੁਰ ਸਰੋਵਰ, ਸਮਾਸਪੁਰ। ਸਮਾਸਪੁਰ ਸੈਂਚਰੀ ਕਾਫੀ ਵਾਰੀ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਦੈਨ ਹੈ ਉੱਤਰਾਖੰਡ, ਉੱਤਰਾਖੰਡ ਦੇ ਵਿੱਚ ਚਿਲਮਿਲ ਝੀਲ ਕੰਜ਼ਰਵੇਸ਼ਨ ਰਿਜ਼ਰਵ ਬਰਡ, ਇਹ ਬਹੁਤ ਇੰਪੋਰਟੈਂਟ ਹੈ। ਦੈਨ ਹੈ ਵੈਸਟ ਬੰਗਾਲ ਦੀ, ਵੈਸਟ ਬੰਗਾਲ ਦੀ ਚਿੰਤਾਮਨੀ ਤੇ ਕੁਲਿਕ ਦੋਨੋਂ ਹੀ ਇੰਪੋਰਟੈਂਟ ਹੈ। ਸੋ ਹੁਣ ਆਪਾਂ ਨੇ ਤਿੰਨ ਮੇਨ ਟੌਪਿਕਸ ਦੇਖ ਲਏ। ਨਾਓ ਵੀ ਆਰ ਮੂਵਿੰਗ ਟੂਵਰਡਸ ਮੋਸਟ ਇੰਪੋਰਟੈਂਟ ਟੌਪਿਕ ਅੰਡਰ ਦਿਸ ਹੈਡ, ਦੈਟ ਇਜ਼ ਰਿਲੇਟਡ ਟੂ ਵਾਈਲਡ ਲਾਈਫ ਸੈਂਚਰੀਜ਼। ਤੇ ਮੈਂ ਤੁਹਾਨੂੰ ਜ਼ਿਆਦਾ ਕਨਫਿਊਜ਼ਨ ਨਾ ਹੋਵੇ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਇਹ ਸਾਰੀਆਂ ਹੀ ਸਟੇਟਸ ਨਾਮ ਇਹਨਾਂ ਦੇ ਯਾਦ ਰੱਖਣੇ ਬਹੁਤ ਟਫ ਹੈ ਆਪਣੇ ਲਈ, ਆਲਮੋਸਟ ਇੰਪੋਸੀਬਲ ਹੈ ਇੰਨੇ ਘੱਟ ਟਾਈਮ ਦੇ ਵਿੱਚ। ਚਾਹੇ ਤੁਸੀਂ ਜਿੰਨਾ ਮਰਜ਼ੀ ਰੱਟਾ ਲਗਾ ਲਓ, ਉੱਥੇ ਤੁਹਾਨੂੰ ਕਨਫਿਊਜ਼ਨ ਹੋ ਸਕਦੀ ਹੈ। ਸੋ ਮੈਂ ਸਿਰਫ ਜੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਬਾਰ ਬਾਰ ਐਗਜ਼ਾਮ ਵਿੱਚ ਆਉਂਦੀਆਂ ਨੇ, ਉਹ ਤੁਹਾਨੂੰ ਉਰੇ ਲਿਸਟ ਪ੍ਰੋਵਾਈਡ ਕਰਵਾ ਰਹੀ ਹਾਂ, ਸੋ ਦੈਟ ਤੁਸੀਂ ਘੱਟੋ ਘੱਟ ਇੰਨੀਆਂ ਤਾਂ ਪੇਪਰ ਲਈ ਤਿਆਰ ਕਰਕੇ ਹੀ ਜਾਓ। ਸੋ ਨੰਬਰ 1 ਹੈ ਅੰਡੇਮਾਨ ਨਿਕੋਬਾਰ ਆਈਲੈਂਡ, ਉਰੇ ਹੈ ਗ੍ਰੇਟ ਨਿਕੋਬਾਰ ਵਾਈਲਡ ਲਾਈਫ ਸੈਂਚਰੀ। ਦੈਨ ਆਂਧਰਾ ਪ੍ਰਦੇਸ਼, ਨਾਗਰਜੁਨਾ ਸਾਗਰ, ਸ੍ਰੀਸਲਮ, ਇਤੁਰਨਾਗਰਮ, ਕੋਲੇਰੂ, ਪੁਲੀਕਾਟ। ਅਰੁਣਾਚਲ ਪ੍ਰਦੇਸ਼, ਪਕੂਈ, ਬਮੇਰੀ। ਅਸਮ, ਗਰਮ ਪਾਣੀ, ਬਹੁਤ ਜ਼ਿਆਦਾ ਇੰਪੋਰਟੈਂਟ, ਬਾਰ ਬਾਰ ਪੇਪਰ 'ਚ ਆਉਂਦੀ ਹੈ ਗਰਮ ਪਾਣੀ ਵਾਈਲਡ ਲਾਈਫ ਸੈਂਚਰੀ, ਅਸਮ। ਦੈਨ ਹੈ ਬਿਹਾਰ, ਗੌਤਮ ਬੁੱਧ ਗਯਾ। ਹਿਮਾਚਲ ਪ੍ਰਦੇਸ਼, ਗੋਬਿੰਦ ਸਾਗਰ, ਸ਼ਿਕਾਰੀ ਦੇਵੀ, ਮੰਡੀ, ਦੋਨੋਂ ਬਹੁਤ ਇੰਪੋਰਟੈਂਟ ਹੈ। ਝਾਰਖੰਡ, ਪਾਲਾਮਾਊ, ਹਜ਼ਾਰੀਬਾਗ। ਕਰਨਾਟਕਾ, ਭਦਰਾ, ਦੰਦੇਲੀ, ਰੰਗਨਥਿਤੂ। ਦੈਨ ਹੈ ਕੇਰਲਾ, ਕੇਰਲਾ ਦੇ ਵਿੱਚ ਵਾਇਨਾਡ, ਨਈਅਰ। ਦੈਨ ਐਮ ਪੀ, ਬੋਰੀ, ਸਤਪੁਰਾ, ਪਚਮੜੀ, ਨੈਸ਼ਨਲ ਚੰਬਲ, ਗੋਆ, ਭਗਵਾਨ ਮਹਾਵੀਰ, ਇਹ ਵੀ ਬਹੁਤ ਇੰਪੋਰਟੈਂਟ ਹੈ। ਮਹਾਰਾਸ਼ਟਰਾ, ਕਨਹੇਰੀ, ਮੇਲਘਾਟ, ਮਿਜ਼ੋਰਮ, ਡਾਂਪਾ, ਉੜੀਸਾ, ਦੀਆਂ ਚਾਰਾਂ ਦੇ ਚਾਰੋਂ ਤੁਸੀਂ ਯਾਦ ਰੱਖਣੀਆਂ ਨੇ। ਸਭ ਤੋਂ ਇੰਪੋਰਟੈਂਟ ਹੈ ਚਿਲਿਕਾ ਲੇਕ। ਦੈਨ ਹੈ ਪੰਜਾਬ, ਇਹ ਤਾਂ ਤੁਸੀਂ ਯਾਦ ਰੱਖਣੀ ਹੈ ਕਿਉਂਕਿ ਤੁਸੀਂ ਪੰਜਾਬ ਸਟੇਟ ਐਗਜ਼ਾਮਸ ਦੀ ਤਿਆਰੀ ਕਰ ਰਹੇ ਹੋ, ਅਬੋਹਰ ਵਾਈਲਡ ਲਾਈਫ ਸੈਂਚਰੀ। ਦੈਨ ਹੈ ਰਾਜਸਥਾਨ, ਮਾਊਂਟ ਆਬੂ, ਤਾਲ ਛੱਪਰ, ਇਹ ਵੀ ਦੋਨੋਂ ਬਹੁਤ ਇੰਪੋਰਟੈਂਟ ਹੈ। ਤਮਿਲਨਾਡੂ, ਵੇਂਦਰਥੰਗਲ, ਪੁਆਇੰਟ ਕੈਲੀਮੇਰ, ਅਗੇਨ ਵੈਰੀ ਇੰਪੋਰਟੈਂਟ, ਮੁੰਦਨਥੁਰਈ। ਯੂਪੀ, ਚਾਂਦ ਪ੍ਰਭਾ, ਵਾਰਾਨਸੀ। ਦੈਨ ਲਾਸਟ ਵਿੱਚ ਆਉਂਦਾ ਵੈਸਟ ਬੰਗਾਲ, ਮਹਾਨਦੀ, ਜਲਦਾਪਾਰਾ, ਸੱਜਨਖਲੀ। ਸੋ ਇਹ ਸੀ ਕੁਛ ਇੰਪੋਰਟੈਂਟ ਵਾਈਲਡ ਲਾਈਫ ਸੈਂਚਰੀਜ਼। ਤੇ ਹੁਣ ਆਪਾਂ ਨੇ ਜੋ ਵੀ ਇਨਵਾਇਰਮੈਂਟ ਦੇ ਅੰਦਰ ਮੇਨ ਮੇਨ ਚੀਜ਼ਾਂ ਐਗਜ਼ਾਮ ਦੇ ਵਿੱਚ ਪੁੱਛੀਆਂ ਜਾ ਸਕਦੀਆਂ ਨੇ ਉਹ ਡਿਸਕਸ ਕਰ ਲਈਆਂ ਨੇ। ਤੇ ਤੁਸੀਂ ਇਨਵਾਇਰਮੈਂਟ ਟੌਪਿਕ ਦੇ ਲਈ ਇੰਡੀਆ ਲੈਵਲ ਤੇ ਇਹ ਚਾਰੋਂ ਚੀਜ਼ਾਂ, ਪਲੱਸ ਮੈਂ ਤੁਹਾਨੂੰ ਇੱਕ ਹੋਰ ਲਿਸਟ ਪ੍ਰੋਵਾਈਡ ਕਰਵਾਉਂਗੀ ਜਿਹਦੇ ਵਿੱਚ ਐਕਸਪੈਕਟਡ ਰੈੱਡ ਲਿਸਟ ਜਿਹੜੀ ਡੇਟਾ ਹੈ, ਜਿਹਦੇ 'ਚ ਇਹ ਦੱਸਿਆ ਹੁੰਦਾ ਵੀ ਇਹ ਸਪੀਸੀ, ਚਾਹੇ ਉਹ ਪਲਾਂਟਸ ਨੇ, ਐਨੀਮਲਸ ਹੈ, ਬਰਡਸ ਹੈ, ਇਹ ਐਂਡੇਂਜਰਡ ਹੈ, ਵਲਨਰੇਬਲ ਹੈ, ਕ੍ਰਿਟੀਕਲੀ ਐਂਡੇਂਜਰਡ ਹੈ, ਜੋ ਵੀ ਲੇਟੈਸਟ ਰੀਸੈਂਟ ਪਿਛਲੇ 2-3 ਸਾਲਾਂ ਦੇ ਐਗਜ਼ਾਮਸ ਦੇ ਵਿੱਚ ਰਿਪੀਟ ਹੋ ਰਹੀਆਂ ਨੇ ਜਾਂ ਫਿਰ ਕਰੰਟ ਅਫੇਅਰ 'ਚ ਰਹਿ ਰਹੀਆਂ ਨੇ। ਮੈਂ ਟਰਾਈ ਕਰੂੰਗੀ ਕਿ ਜਲਦੀ ਹੀ ਤੁਹਾਨੂੰ ਉਹਦੀ ਵੀ ਇਸੇ ਤਰ੍ਹਾਂ ਲਿਸਟ ਪ੍ਰੋਵਾਈਡ ਕਰਦਾ, ਸੋ ਦੈਟ ਜਿਹੜਾ ਤੁਹਾਡਾ ਇਨਵਾਇਰਮੈਂਟ ਦਾ ਟੌਪਿਕ ਹੈ ਉਹ ਉੱਪਰੋਂ ਮੋਟਾ ਮੋਟਾ ਜਿਹਾ ਤਿਆਰ ਹੋ ਜਾਵੇ। ਤੁਸੀਂ ਐਗਜ਼ਾਮ ਦੇ ਲਈ ਇਹਨਾਂ ਨੂੰ ਤਿਆਰ ਕਰਕੇ ਜਾਓ, ਤੁਹਾਡੇ ਉੱਥੇ 2-3 ਕੁਐਸਚਨ 100% ਕਲੀਅਰ ਹੋ ਜਾਣਗੇ। ਸੋ ਨਾਲ ਹੀ ਇਨਵਾਇਰਮੈਂਟ ਟੌਪਿਕ ਦੇ ਅੰਦਰ ਤੁਸੀਂ ਇੰਟਰਨੈਸ਼ਨਲ ਪ੍ਰੋਟੋਕੋਲ ਬਿਲਕੁਲ ਵੀ ਮਿਸ ਨਹੀਂ ਕਰਨਾ, ਕਿਉਂਕਿ ਜੇ ਤੁਸੀਂ ਸਬ ਇੰਸਪੈਕਟਰ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਪਿਛਲੇ ਜਿਹੜੇ ਪ੍ਰੀਵੀਅਸ 2016 ਦੇ ਜਿਸ ਕੁਐਸਚਨ ਪੇਪਰ ਦੇਖਿਆ ਤਾਂ ਉਹਦੇ ਵਿੱਚ ਆਲਰੇਡੀ ਇੰਟਰਨੈਸ਼ਨਲ ਪ੍ਰੋਟੋਕੋਲਸ ਦੇ ਵਿੱਚੋਂ ਹੀ ਕੁਐਸਚਨ ਆਏ ਨੇ ਇਨਵਾਇਰਮੈਂਟ 'ਚੋਂ। ਸੋ ਉਹ ਟੌਪਿਕ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਸ ਵੀਡੀਓ ਦਾ ਲਿੰਕ ਮੈਂ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦੂੰਗੀ। ਸੋ ਇਹ ਸੀ ਆਪਣਾ ਅੱਜ ਦਾ ਟੌਪਿਕ ਇਨਵਾਇਰਮੈਂਟ ਨਾਲ ਰਿਲੇਟਡ। ਆਈ ਹੋਪ ਯੂ ਲਾਈਕ ਦ ਵੀਡੀਓ, ਕੀਪ ਸਪੋਰਟਿੰਗ ਵਿਕਟਰਸ ਨੌਲੇਜ, ਡੂ ਲਾਈਕ, ਸ਼ੇਅਰ ਐਂਡ ਕਮੈਂਟ। ਥੈਂਕ ਯੂ ਐਂਡ ਗੁੱਡ ਲੱਕ।